एक है कबूतरी अपनी बह गई है ते दूसरी कबूतरी अपनी ऐ फिर दी ऐ फिर दी है ऐ दूजी कबूतरी फिर दी जी अपनी लो जी माशाल्लाह दोस्तों अपनी कबूतरियां बह गई ने घर ते 5-7 मिनट इन्हां नूं छतरी दी बैठे रहन देना फिर उस तो बाद इन्हां नूं जोड़ दे विच या जिस तरीके दा तुसीं थले लाहन दा तुहाडा तरीका होवे थले ला लैणी है वेखो माशाल्लाह कबूतरियां खुरक रहियां ने जी ते बेहतरीन ने आउज़ु बिल्लाहि मिनश्शैतानिर रजीम बिस्मिल्लाहिर रहमानिर रहीम अस्सलाम वालेकुम जी चढ़दे पंजाब ते लहिंदे पंजाब ते इस तों अलावा जिहड़े दोस्त सबाब सानू होर भी मुल्कां च वेखदे ने तमाम दोस्तों नूं साडा सलाम कबूल होवे जी उम्मीद करांगा कि तमाम दोस्त खैरोफीयत नाल होणगे अलहमदुलिल्लाह असीं भी खैरोफीयत नाल आ मैं तुहाडा वीर लहिंदे पंजाब तों अली इमरान ते तुसीं देख रहे हो तुहाडा अपना चैनल अली इमरान पिजन्स व्लॉग अज दा जिहड़ा टॉपिक है जी साडा उह हैगा जी कबूतरां दे सांभ दे बारे ते कबूतरां दी पलटाई और जिहड़े कबूतर जोर मार के आते हैं उन्होंने एक साम की टिप भी लैके आए हैं इंशाल्लाह ताला तुहानू बहुत पसंद आएगी तो दोस्तों साड़ी वीडियो नू एंड तक लाजमी वेख्या करो और भजा के ना वेख्या करो अगे फॉरवर्ड करके ना वेख्या करो ताड़ी मेहरबानी है कई सारी चीज़ा फिर मिस हो जाए ने ते काफ़ी सारे दोस्त ने वो फिर मैनू इनबॉक्स भी करते हैं कि अली इमरान भैया दस्या जे की है की तुम कह रहे सो इन बाद करना है हालांकि वीडियो के हर चीज़ ही शेयर कर दी जाती है लास्ट वीडियो दे विच मैं दसिया सी भी कबूतर नूं बगैर पलटाण तों किस तरीके नाल उडाना है उनकी खुराक दी किस तरीके नाल मेंटेनेंस रखनी है क्योंकि प्रॉपर खुराक टाइमिंग जिहड़ी है ना उहनूं असीं अडोप्ट करना है अगर उहनूं असीं टाइमिंग नूं नहीं अडोप्ट करांगे तो असीं नहीं कर सकते कबूतर नूं मतलब कि बगैर पलटाए तो नहीं उड़ा सकते उस वीडियो का भी मैं लिंक शेयर कर दाँगा उस वीडियो दे विच जिहड़ा कमेंट बॉक्स सी उहदे विच दोस्तां ने काफ़ी सारे मैसेज किए कई दोस्तों ने इनबॉक्स भी किया कि अली इमरान भाई कबूतरां दी सांभ दे बारे दसो ते नाल पलटाण दे बारे दसो ते अज दा टॉपिक भी साडा इही है इंशाल्लाह ताला इहदे विच सारियां चीज़ां ही आ जाणगियां अज फिर तां साडे कबूतरां दी और मुकम्मल तौर ते जिहड़ा प्रैक्टिकल असीं करांगे जिहड़े अपने कबूतरां दे नाल करदे आ उह तुहाडे नाल शेयर करांगे इह वाली जिहड़ी सांभ है ना जी इह मैनूं तां बड़ी बेहतरीन लगदी है ते उम्मीद करांगा कि तुहानूं भी बेहतरीन लगेगी और अलहमदुल्ला इस सांभ दे नाल ना जी कबूतर बहुत अच्छा रिजल्ट दे रहे हैं माशाल्लाह 2:30 बजे का टाइम है तो पिछली बाजी साड़ी उड़ी सी जी 25 अप्रैल में तो अज डेट है 30 अप्रैल मतलब कि किन्नी बंदियों तो बाद अज मैं अपने परिंदे छड़े ने तो हालांकि उन्होंने बदाम भी प्रॉपर नहीं बारिया दाणिया ही उड़ाए हुए हैं तो लेकिन हूँ फिर दोबारा उन्होंने अपनी मुकम्मल जी फिरतान ने उन्होंने लैके आ रहा वहाँ तो अब पहली फिरत अलहमदा 2:30 बजे हुए हैं परिंदे मेरे माशाल्लाह बहुत अच्छे फिर रहे हैं तो वो वापस आते हैं तो जी सामभ है इंशाल्लाह ताला तुहाडे नाल शेयर करांगा उम्मीद है कि तुहानू पसंद आएगी क्योंकि तुहानू पता है दोस्तों नू कि मैं काफ़ी सारे उस्तादों का इंटरव्यू करदा वा अलहमदुल्ला मेरे उस्ताद भी बड़े काबिल ने तो जिहड़ी सांभ मैनू अच्छी बैठी है मैं उही तुहाडे नाल शेयर करांगा इंशाल्लाह ताला जी अज्ज दी वीडियो बहुत ही अच्छी होने वाली है तो तुहानू पसंद आएगी तो दोस्तों कमेंट लाजमी करया करो यार तो वेखो तुसीं वीडियो वेखदे हो तो वीडियो वेखदे नाल एक छोटा जिहा अगर हत्थ तुसीं लाइक तो कर दोगे तो ताड़ी मेहरबानी फिर उस तो बाद तुसी कमेंट करया करो कि अगर तुहानू कोई चीज़ का टॉपिक समझ नहीं आता या कोई टॉपिक तो तुसी चाहते हो कि यार अली इमरान भाई तुसी इस टॉपिक ते वीडियो बनाओ तो वह टॉपिक के बारे कमेंट करया करो फिर इंशाल्लाह ताला मैं उस कमेंट ते ही वीडियो लैके हाजिर होवांगा अज की वीडियो भी मेरे उस कमेंट ते ही है तो हुण मैं तुहाडा मजीद टाइम नहीं जाया करता तो जिवें साडे कबूतर बैठते हैं जिहड़ी असीं सांभ करांगे वह तुहाडे नाल सारी शेयर करांगे जी ठीक है जी हुण असीं आने अपने सांभ दे वल जी लो जी माशाल्लाह दोस्तों कबूतरियां अपनियां बह गई जी माशाल्लाह तो इन्हों का पहले तो सब तो पहले तुसी ना जी जिसम देखना भी इन्हों का जिसम की कहता ये 100% उड़िया सी जी 4:30 बजे बैठिया 6-7 दिन बाद ठीक है जी ए वेखो जी जिसम तो 100% चो हजी भी 40% है जिसम मतलब कि 40% जिस समय आया 60% उड़ के आई जी कबूतरी 40% होर उड़ सकती सी मैं लेकिन बिठा लिया मैं क्या यार शाम में फिर दोस्तों का वीडियो नहीं शेयर कर सकते यह दूसरी कबूतरी है जी ए बाजी चुड़ी सी है वेखो जी मोहर लगी हुई है एखा जी
ਤੇ ਇਹਦਾ ਜਿਸਮ ਦੇਖੀਏ ਵੀ ਇਹਨੇ ਜਿਸਮ ਕਿੰਨਾ ਕੁ ਘਟਾਇਆ। ਇਹ ਪਹਿਲੇ ਬੈਠੀ ਆ, ਉਹ ਬਾਅਦ 'ਚ ਬੈਠੀ। ਇਹ ਤਕਰੀਬਨ 60% ਜਿਸਮ ਲੈ ਕੇ ਬੈਠੀ ਜੀ। ਇਹ ਵੇਖੋ ਜੀ, ਇਹ ਕਹਿੰਦੇ ਇਹਦੇ ਨਾਲੋਂ ਥੋੜ੍ਹਾ ਜਿਹਾ ਜਿਸਮ ਇਹਦਾ ਕਾਲਾ ਵਾ। ਵਾਹਵਾ ਦਿਨਾਂ ਬਾਅਦ ਉੜੀਆਂ ਕਬੂਤਰੀਆਂ ਅੱਜ ਆਪਣੀਆਂ। ਮੁੱਝ ਦੋਸਤੋ, ਤੁਸੀਂ ਚੈੱਕ ਕਰ ਲਓ ਕਿ ਕਬੂਤਰੀਆਂ ਨੇ ਮੂੰਹ ਵਗੈਰਾ ਬਿਲਕੁਲ ਵੀ ਨਹੀਂ ਪੱਟੇ ਹੋਏ, ਬਿਲਕੁਲ ਫਿੱਟ ਨੇ ਆਪਣੇ। ਇਹਨਾਂ ਨੂੰ ਹੁਣ ਹੋ ਗਿਆ ਨੇ 5-7 ਮਿੰਟ। ਕਬੂਤਰੀਆਂ ਨੂੰ ਆਪਾਂ ਹੁਣ ਪਾਣੀ ਦੀ ਚੁੰਝ ਲਵਾਉਂਦੇ ਹਾਂ ਜੀ। ਇਹ ਵੇਖੋ ਜੀ, ਚੁੰਝ ਲਵਾਓ ਇਹਨਾਂ ਨੂੰ ਪਾਣੀ ਦੀ। ਬਿਲਕੁਲ ਵੀ ਤਲਖੀ ਨਹੀਂ ਮਹਿਸੂਸ ਕੀਤੀ, ਚੈੱਕ ਕਰੋ, ਉਹਨੇ ਬਿਲਕੁਲ ਵੀ ਚੁੰਝ ਨਹੀਂ ਲਾਈ। 4:30 ਵਜੇ ਆਪਣੀ ਕਬੂਤਰੀਆਂ ਬੈਠੀਆਂ। ਸਾਮ ਇੰਨੀ ਅੱਛੀ ਆ ਕਿ ਅਗਰ ਹੋਰ ਵੀ ਅਸੀਂ ਉਡਾਉਂਦੇ ਹਾਂ ਤਾਂ ਮਾਸ਼ਾਅੱਲਾ ਹੋਰ ਵੀ ਉੱਡਦੀਆਂ ਸੀ। ਸ਼ਾਮ ਕਬੂਤਰੀਆਂ ਆਪਣੀਆਂ ਅੱਜ ਕਰਦੀਆਂ ਸੀ, ਅੱਜ ਆਪਾਂ 5 ਨਾਗਾਂ ਤੋਂ ਬਾਅਦ ਕਬੂਤਰੀਆਂ ਛੱਡੀਆਂ ਸੀ। ਆ ਵੀ ਇਹ ਪਾਣੀ ਉਬਾਲ ਕੇ ਤਨੀਮ ਕਰਨ, ਪਾਣੀ ਦੇ ਨਾਲ ਤੋਂ ਚੁੰਝਾਂ ਲਵਾਉਣੀਆਂ ਵਾ ਕਬੂਤਰਾਂ ਨੂੰ। ਇੱਕ ਅੱਧੀ ਚੁੰਝ ਲਵਾਉਣੀ ਆ ਜੀ, ਲੇਕਿਨ ਕਬੂਤਰੀਆਂ ਆਪਣੀਆਂ ਠੀਕ ਆ, ਉਹਨਾਂ ਨੂੰ ਤਲਖੀ ਬਿਲਕੁਲ ਵੀ ਕੋਈ ਨਹੀਂ। ਕਬੂਤਰੀਆਂ ਆਪਣੀਆਂ ਸ਼ਾਮ ਕਰਦੀਆਂ ਸੀ ਨਹੀਂ ਜੀ। ਦੋਸਤੋ, ਇਹਨਾਂ ਨੇ ਚੁੰਝਾਂ ਨਹੀਂ ਲਾਈਆਂ, ਲੇਕਿਨ ਤੁਹਾਡੇ ਕਬੂਤਰ ਅਗਰ ਅੱਛਾ ਉੜ ਕੇ ਆਉਂਦੇ ਨੇ ਤਾਂ ਤੁਸੀਂ ਉਹਨੂੰ ਇੱਕ ਚੁੰਝ ਲਵਾਉਣੀ ਹੈ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ 5-7 ਮਿੰਟਾਂ ਤੋਂ ਬਾਅਦ ਦੂਸਰੀ ਚੁੰਝ ਲਵਾਉਣੀ ਹੈ ਜੀ। ਅਤੇ ਜਦੋਂ 5-7 ਮਿੰਟਾਂ ਬਾਅਦ ਚੁੰਝ ਲਵਾ ਲੈਣੀ ਆ, ਉਸ ਤੋਂ ਬਾਅਦ ਇਹਨਾਂ ਰਜਮਾ ਪਾਣੀ ਦੇ ਦੇਣਾ। ਜਦੋਂ ਰਜਮਾ ਪਾਣੀ ਦੇ ਦੇਣਾ, ਉਸ ਤੋਂ ਬਾਅਦ ਮੇਰੇ ਵੀਰ ਇਹਨੂੰ ਤੁਸੀਂ ਵਿੱਚ ਜੋੜ 'ਚ ਛੱਡ ਦੇਣਾ ਅਤੇ ਇਹਨੂੰ ਪਲਟਾਈ ਕਰ ਦੇਣੀ ਹੈ। ਅਤੇ ਅੱਜ ਦੀ ਸ਼ਾਮ ਸਾਡੀ ਜ਼ਰਾ ਹੋਰ ਤਰ੍ਹਾਂ ਦੀ ਹੋਏਗੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਵੀਰ ਜੀ, 2 ਨੋਕਾਂ ਜਦੋਂ ਤੁਸੀਂ ਲਵਾਓਗੇ, ਉਸ ਤੋਂ ਬਾਅਦ ਪਰਿੰਦਾ ਤੁਹਾਡਾ ਆਪਣੇ ਜਿਸਮ 'ਚ ਪਾਣੀ ਲੈ ਜਾਏਗਾ। ਉਸ ਤੋਂ ਬਾਅਦ ਤੁਸੀਂ ਰਜਮਾ ਇਹਨੂੰ ਪਾਣੀ ਦੇਣਾ ਜੀ। ਜਦੋਂ ਰਜਮਾ ਪਾਣੀ ਦੇ ਦੇਣਾ, ਉਸ ਤੋਂ ਬਾਅਦ ਇਹਨੂੰ ਪਲਟਾਉਣਾ ਜੀ। ਅਤੇ ਅਸੀਂ ਵਾਅਦਾ ਕੀਤਾ ਸੀ ਕਿ ਪਲਟਾਉਣ ਦੀ ਵੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਅਤੇ ਅਸੀਂ ਹੁਣ ਇਹਨਾਂ ਨੂੰ ਪਾਣੀ ਦਿੰਦੇ ਹਾਂ, ਪਾਣੀ ਦੇਣ ਤੋਂ ਬਾਅਦ ਪਲਟਾਉਣ ਵਾਲੀ ਟਾਈਮ 'ਤੇ ਫਿਰ ਤੁਹਾਨੂੰ ਦਿਖਾਉਂਦੇ ਜੀ ਇਹਨੂੰ ਪਲਟਾਈ ਕਿਵੇਂ ਕਰਨਾ। ਵੀਰ ਜੀ, ਜਦੋਂ ਤੁਸੀਂ ਕਬੂਤਰ ਨੂੰ ਰਜਮਾ ਪਾਣੀ ਦੇ ਦਿੰਦੇ ਹੋ ਵਾਪਸੀ 'ਤੇ ਆਉਣ 'ਤੇ, ਮਤਲਬ ਕਿ ਉਹ ਜਾਂ ਖੁਦ ਪੀ ਲਵੇ ਜਾਂ ਤੁਸੀਂ ਉਹਨੂੰ ਆਪ ਪਾਣੀ ਦੇ ਦਿਓ, ਜਿੰਨਾ ਕੁ ਪਲਟਾਈ ਵਾਸਤੇ ਜ਼ਰੂਰੀ ਹੁੰਦਾ, 25 cc ਜਾਂ 30 cc, ਉਹ ਦੇ ਕੇ 5-7 ਮਿੰਟ ਤੁਸੀਂ ਜੋੜ ਦੇ ਵਿੱਚ ਛੱਡ ਦਿਓ। ਜੋੜ ਤੋਂ ਬਾਅਦ ਜਦੋਂ ਤੁਸੀਂ ਪਲਟਾਈ ਕਰਨੀ ਹੈ, ਇਹ ਜਿਹੜੀ ਚੁੰਝ ਹੈ ਨਾ ਜੀ, ਇੱਕ ਤਾਂ ਪਰਿੰਦੇ ਨੂੰ ਪਕੜਨਾ ਇਸ ਤਰੀਕੇ ਨਾਲ, ਠੀਕ ਹੈ। ਦੂਸਰਾ ਜਿਹੜੀ ਚੁੰਝ ਹੈ, ਇਹ ਚੁੰਝ ਉੱਤੇ ਵਾਲੀ ਪਕੜਨੀ ਹੈ ਅਤੇ ਥੱਲੇ ਉਂਗਲੀ ਨਾਲ ਤੁਸੀਂ ਇਸ ਪਰਿੰਦੇ ਦੀ ਚੁੰਝ ਪਕੜਨੀ ਹੈ, ਇਹ ਠੀਕ ਹੈ ਜੀ, ਇਸ ਤਰੀਕੇ ਨਾਲ, ਠੀਕ ਹੈ। ਇਹ ਤਰੀਕਾ ਪਕੜਨ ਦਾ, ਫੂਕ ਨਹੀਂ ਮਾਰਨੀ, ਕਬੂਤਰ ਵਾਪਸ ਆਏ ਨੇ ਵੀ ਫੂਕ ਨਹੀਂ ਮਾਰਨੀ। ਤਾਂ ਜਦੋਂ ਉੱਪਰ ਜਾ ਅਸੀਂ ਛੱਡਦੇ ਹਾਂ ਕਬੂਤਰਾਂ ਨੂੰ, ਮਤਲਬ ਕਿ ਜਦੋਂ ਅਸੀਂ ਇਹਨਾਂ ਨੂੰ ਉਡਾਉਣਾ ਹੈ, ਉਸ ਟਾਈਮ ਪਲਟਾਈ ਜਦੋਂ ਕਰਦੇ ਹਾਂ, ਉਸ ਤੋਂ ਪਹਿਲੇ ਉਡਾਉਣ ਤੋਂ ਪਹਿਲੇ, ਉਦੋਂ ਵੀ ਫੂਕ ਨਹੀਂ ਮਾਰਨੀ, ਠੀਕ ਹੈ। ਕਬੂਤਰ ਇਸ ਤਰੀਕੇ ਲਾ ਲੈਣਾ, ਇੱਥੋਂ ਪਕੜ ਕੇ, ਇਹ ਪਕੜਿਆ ਜੀ, ਇਸ ਤਰੀਕੇ ਲਾ ਲੈਣਾ, ਚੰਗੇ ਤਰੀਕੇ ਲਾ ਕੇ ਚੁੰਝ ਪਕੜ ਕੇ, ਅਤੇ ਇਹਨੂੰ ਆਰਾਮ ਨਾਲ, ਸਕੂਨ ਨਾਲ, ਪਰਿੰਦੇ ਨੂੰ ਪਤਾ ਨਾ ਲੱਗੇ ਕਿ ਯਾਰ ਮੇਰੀ ਪਲਟਾਈ ਹੋਈ ਹੈ, ਠੀਕ ਹੈ ਜੀ। ਦੇਖ ਰਹੇ ਹੋ, ਉਸ ਤੋਂ ਬਾਅਦ ਐਸੇ ਕੀ ਕਰਨਾ, ਠੀਕ ਹੈ ਜੀ, ਇਹ ਛੱਡ ਦੇਣਾ। ਦੇਖੋ ਜੀ, ਪਲਟਾਈ ਹੋਈ ਹੈ ਅਤੇ ਕਬੂਤਰੀ ਨੂੰ ਪਤਾ ਵੀ ਨਹੀਂ ਹੈਗਾ, ਵੇਖੋ ਘੋੜੇ ਵਰਗੀ, ਮਾਸ਼ਾਅੱਲਾ। ਇਸ ਤਰੀਕੇ ਤੁਸੀਂ ਪਲਟਾਈ ਕਰਨੀ ਹੈ, ਪਰਿੰਦਾ ਵਾਪਸ ਆਵੇ ਉਹਨੂੰ ਪਤਾ ਨਾ ਲੱਗੇ ਕਿ ਮੇਰੀ ਪਲਟਾਈ ਹੋਈ ਹੈ, ਠੀਕ ਹੈ ਜੀ। ਅਤੇ ਉਮੀਦ ਹੈ ਕਿ ਤੁਹਾਨੂੰ ਪਲਟਾਈ ਪਸੰਦ ਆਈ ਹੋਏਗੀ ਸਾਡੀ, ਅਤੇ ਅਸੀਂ ਹੁਣ ਮਜ਼ੀਦ ਅਗਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਜੀ। ਵੀਰ ਜੀ, ਜਦੋਂ ਤੁਸੀਂ ਪਲਟਾਈ ਕਰ ਲਓਗੇ ਆਪਣੇ ਪਰਿੰਦੇ ਦੀ, ਉਸ ਤੋਂ ਬਾਅਦ ਅਸੀਂ ਗੁੜ ਬਣਾਉਂਦੇ ਹਾਂ ਜੀ ਆਪਣਾ, ਮਰਜ਼ ਦੇ ਦਾਣੇ ਜਿੰਨੀ ਅਸੀਂ ਗੋਲੀਆਂ ਬਣਾ ਕੇ ਰੱਖੀਆਂ ਹੋਈਆਂ ਨੇ, ਗੁੜ ਹੈ। ਇਨਸ਼ਾਅੱਲਾ ਤਾਲਾ ਨੈਕਸਟ ਵੀਡੀਓ ਤੁਹਾਡੇ ਨਾਲ ਗੁੜ ਦੀ ਵੀ ਸ਼ੇਅਰ ਕਰਾਂਗੇ ਕਿ ਅਸੀਂ ਕਿਹੜਾ ਗੁੜ ਇਸਤੇਮਾਲ ਕਰਦੇ ਹਾਂ। ਜਦੋਂ ਅਸੀਂ ਗੁੜ ਦਿੰਦੇ ਹਾਂ, ਕਬੂਤਰ ਦੀ ਜਿਹੜੀਆਂ ਕਮੀਆਂ ਕੁਤਾਹੀਆਂ ਹੁੰਦੀਆਂ ਨੇ, ਉਹ ਗੁੜ ਪੂਰੀਆਂ ਕਰਦਾ ਜੀ, ਠੀਕ ਹੈ ਜੀ। ਪਰਿੰਦੇ ਨੂੰ ਪਕੜਨਾ ਜੀ, ਆਰਾਮ ਨਾਲ, ਸਕੂਨ ਨਾਲ, ਅਤੇ ਗੁੜ ਦੇ ਦੇਣਾ ਜੀ, ਇਸ ਕੇ ਗੁੜ ਦੇਣਾ ਜੀ, ਦੇ ਦਿੱਤਾ ਜੀ। ਉਸ ਤੋਂ ਬਾਅਦ ਇਹਨੂੰ
5 सीसी पानी देना, उस तो बाद धुप्पे रख देना जी। ऐ वेखो जी, ऐ वेखो जी, 5 सीसी पानी, 5 सीसी पानी दे के तो फिर तुसी इन्हां नूं परिंदियां नूं धुप्पे छड़ देना जी। ऐ मैं 5 सीसी पानी दे के, ऐ वेखो जी, माशाल्लाह। ए साडी दूसरी गोरी पई है जी, ऐ वेखो जी गोड़ वाली। ऐ मैं दूसरी पट्ठी देन लगा, पहले आपां पानी भर लीए, 5 सीसी पानी जी, उस तो बाद तुसी इन्हां नूं पकड़ो। ए 5 सीसी पानी दे दो, गोली दे दो, उत्तो 5 सीसी पानी दे दो जी। ठीक है जी, ए देता जी। ए देन तो बाद इन्हों तुसी कबूतरां नूं धुप्पे रख देना, 10 मिनट लगनगे इन्हां नूं पानी चलाण ते, विठा शिठा मारन ते पानी अपना चला लैणगियां 10-15 मिनटां तिकर। ते जिहड़ी हुण असल गल है, जिहड़ी इन्हां दी असल जिहड़ी साम है, उह हुण तुहाडे नाल असीं शेयर करांगे जी। ठीक है जी, ते ये इन्हां नूं पानी तोरदियां ने, आपां जिहड़ा असल काम है उस तरफ जांदे आ जी। दोस्तों ते वीरो, यह भी एक अहम हिस्सा है जिहड़ा तुहाडे नाल शेयर कर रहा वां। कबूतरां जो तुसीं भाईजान पलटा लैंदे हो, पलटाण तो बाद गोली दे लैंदे हो, जिहड़ी गुड़ वाली गोली हुंदी है उह दे लैंदे हो, उस तो बाद 5 सीसी पानी दे लैंदे हो, उस तो 5-7 मिनटां बाद ਤੁਸੀਂ ਇਹਨਾਂ ਦੀ ਨਪਾਈ ਘੁਟਾਈ ਜ਼ਰੂਰ ਕਰਨੀ ਹੈ। ਸਾਮ ਦੇ ਵਿੱਚ ਇਹ ਬਹੁਤ ਹਿੱਸਾ, ਵੇਖੋ ਨਾ, ਕੱਪੜਾ ਲਵੋ ਇਸ ਤਰੀਕੇ ਕਰਕੇ, ਦੇਖ ਰਹੇ ਹੋ ਇੱਦਾਂ, ਇਹ ਕਮ ਅਜ਼ ਕਮ 15-20 ਮਿੰਟ ਇਹਨਾਂ ਦੀ ਇਸ ਤਰੀਕੇ ਨਪਾਈ ਘਟਾਈ ਕਰਨੀ ਹੈ। ਮੈਂ 15-20 ਮਿੰਟ 'ਤੇ ਨਹੀਂ ਨਪਾਈ ਘਟਾਈ ਕਰ ਸਕਦਾ ਤੁਹਾਡੇ ਸਾਹਮਣੇ, ਕਿਉਂਕਿ ਵੀਡੀਓ ਫਿਰ ਬਹੁਤ ਲੰਬੀ ਹੋ ਜਾਣੀ ਹੈ ਅਤੇ ਫਾਇਦਾ ਕੋਈ ਨਹੀਂ ਜੀ। ਇਹ ਦੇਖੋ ਜੀ, ਠੀਕ ਹੈ, ਇਹ ਦੋਨੇ ਕੰਨਿਆਂ ਦੀ ਨਪਾਈ ਘਟਾਈ ਜੀ। ਫਿਰ ਇਸ ਤਰੀਕੇ ਨਾਲ ਤੁਸੀਂ ਇਹਦੀ ਕਮਰ ਦਾ ਇਸ ਤਰੀਕੇ, ਠੀਕ ਹੈ ਜੀ, ਇਸ ਤਰੀਕੇ ਥੋੜ੍ਹੀ ਥੋੜ੍ਹੀ ਦੇਰ ਬਾਅਦ, ਥੋੜ੍ਹੀ ਥੋੜ੍ਹੀ ਦੇਰ ਬਾਅਦ ਕਰਨਾ, ਉਸ ਤੋਂ ਬਾਅਦ ਇਹਦੀ ਗਿਰਦਨ ਦੇ ਪਟਾਕੇ ਕੱਢਣੇ ਜੀ। ਆਵਾਜ਼ ਆਈ ਹੋਣੀ ਮੇਰੇ ਭਰਾਵਾਂ ਨੂੰ। ਫਿਰ ਤੁਸੀਂ ਇਹਦੇ ਉਂਗਲੀਆਂ ਦੇ ਪਟਾਕੇ ਕੱਢਣੇ ਜੀ। ਐਂ ਵੇਖੋ ਜੀ, ਐਂ ਵੇਖੋ, ਐਂ ਵੇਖੋ, ਐਂ ਵੇਖੋ ਜੀ, ਆਵਾਜ਼ ਆ ਰਹੀ ਹੋਣੀ ਸਾਡੇ ਭਰਾਵਾਂ ਨੂੰ। ਇਸ ਤਰੀਕੇ ਨਪਾਈ ਘੁਟਾਈ ਕਰਨੀ ਹੈ, ਉਸ ਤੋਂ ਬਾਅਦ ਇਹ ਜਿਹੜੀ ਤਲੀਆਂ ਨੇ, ਇਹ ਤਲੀਆਂ ਵੀ ਇਸ ਤਰੀਕੇ ਦਬਾਉਣੀਆਂ ਨੇ, ਤਾਂ ਇਸ ਤਰੀਕੇ, ਇਸ ਤਰੀਕੇ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ 15-20 ਮਿੰਟ ਬਾਅਦ ਨਪਾਈ ਘੁਟਾਈ ਕਰਕੇ ਇਹਨਾਂ ਨੂੰ ਛੱਡ ਦੇਣਾ। ਉਸ ਤੋਂ ਬਾਅਦ ਜਿਹੜੀ ਅਸਲ ਸਾਂਭ ਇਹਨਾਂ ਦੀ, ਕਬੂਤਰ ਜ਼ੋਰ ਲਾ ਕੇ ਆਇਆ ਹੋਵੇ ਅਤੇ ਪੂਰਾ ਨਾ ਹੋ ਰਿਹਾ ਹੋਵੇ, ਅਤੇ ਅਗਰ ਤੁਸੀਂ ਤਰੀਕਾ ਇਸਤੇਮਾਲ ਕਰੋ, ਮੈਂ ਤਾਂ ਇਹ ਤਰੀਕਾ ਹਰ ਵਾਰੀ ਇਸਤੇਮਾਲ ਕਰਦਾ ਵਾਂ, ਤਾਂ ਕਿ ਸਾਡੇ ਪਰਿੰਦੇ ਦੀ ਜਿਹੜੀ ਤਾਕਤ ਹੈ, ਜਿਹੜੀ ਉਹ ਰਾਇਗਾਂ ਕਰਕੇ ਆਇਆ ਹੋਵੇ, ਉਹਦੀ ਰਿਕਵਰੀ ਮੁਕੰਮਲ ਹੋ ਜਾਏ। ਤੁਸੀਂ ਵੀ ਕਰ ਸਕਦੇ ਹੋ। ਅਤੇ ਦੋਸਤੋ, ਤੁਸੀਂ ਇਹ ਸਾਂਭ ਜਿਹੜੀ ਤੁਹਾਡਾ ਪਰਿੰਦਾ ਬਹੁਤ ਜ਼ਿਆਦਾ ਜ਼ੋਰ ਮਾਰ ਕੇ ਆਇਆ ਹੋਵੇ, ਅਤੇ ਤੁਸੀਂ ਇਹ ਅਗਰ ਤਰੀਕਾ ਇਸਤੇਮਾਲ ਕਰ ਲਵੋ, 5-7 ਮਿੰਟਾਂ ਤੋਂ ਬਾਅਦ ਤੁਹਾਡਾ ਕਬੂਤਰ ਪੂਰਾ ਹੋ ਜਾਏਗਾ। ਹੁਣ ਅਸੀਂ ਉਸ ਸਾਂਭ ਦੀ ਤਰਫ ਚੱਲਦੇ ਹਾਂ, ਜਿਹੜਾ ਟਿਪ ਤੁਹਾਡੇ ਨਾਲ ਸ਼ੇਅਰ ਕਰਨੀ ਜੀ। ਆਓ ਜੀ ਦੋਸਤੋ, ਇਹ ਬਹੁਤ ਹੀ ਜ਼ਿਆਦਾ ਜ਼ਰੂਰੀ ਸਾਂਭ ਦੀ ਇਹ ਟਿਪ ਹੈ। ਇੱਕ ਮਿਰਚ ਦਾ ਦਾਣਾ ਲੈਣਾ ਜੀ ਤੁਸੀਂ, 5 ਸੌਂਫ ਦੇ ਦਾਣੇ ਜਾਂ 4 ਸੌਂਫ ਦੇ ਦਾਣੇ ਲੈਣੇ ਨੇ ਜੀ। ਇੱਕ ਇਲਾਚੀ, 5 ਦਾਣੇ ਅਨਾਰ ਦਾਣੇ ਦੇ ਜਾਂ 4 ਦਾਣੇ, ਅਤੇ 3-4 ਪੱਤੀਆਂ ਫੁੱਲ ਗੁਲਾਬ ਦੀਆਂ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਜੀ, ਇਲਾਚੀ ਦੇ ਜਿਹੜੇ ਬੀਨ ਹੈ ਜੀ ਉਹ ਕੱਢ ਲੈਣੇ ਨੇ। ਮੇਰੇ ਕੋਲ ਖਰਲ ਵੀ ਹੈਗੀ ਹੈ, ਮੇਰੇ ਕੋਲੋਂ ਚੀਜ਼ਾਂ ਹੈਗੀਆਂ ਨੇ, ਲੇਕਿਨ ਮੈਂ ਜਾਣ ਬੂਝ ਕੇ ਇਹਦੇ 'ਚ ਕੁੱਟ ਰਿਹਾ ਵਾਂ, ਤਾਂ ਕਿ ਜਿਨ੍ਹਾਂ ਦੋਸਤਾਂ ਕੋਲ ਚੀਜ਼ਾਂ ਨਹੀਂ ਹੈਗੀਆਂ ਉਹ ਵੀ ਪਰੇਸ਼ਾਨ ਨਾ ਹੋਣ, ਕੁੱਟ ਸਕਦੇ ਨੇ। ਇਲਾਚੀ ਕਾਲੇ ਰੰਗ ਦੀ ਜਿਹੜੀ ਹੁੰਦੀ ਹੈ ਨਾ ਜੀ, ਕਾਲਾ ਦਾਣਾ ਜਿੰਦਾ ਹੁੰਦਾ, ਉਹ ਬਹੁਤ ਬਿਹਤਰੀਨ ਹੁੰਦੀ ਹੈ। ਕਾਲੇ ਦਾਣੇ ਵਾਲੀ ਜਿਹੜੀ ਹੈ ਨਾ ਜੀ, ਇਲਾਚੀ ਹੋਣੀ ਚਾਹੀਦੀ। ਇਸ ਤਰੀਕੇ ਤੋਂ ਦੋਰੀ ਸੋਟੀ 'ਚ ਤੁਸੀਂ ਇਹਨਾਂ ਨੂੰ ਕੁੱਟ ਸਕਦੇ ਹੋ, ਬਰੀਕ ਕਰ ਲਓ ਇਹਨਾਂ ਨੂੰ ਚੰਗੀ ਤਰੀਕੇ ਨਾਲ। ਫਿਰ ਉਸ ਤੋਂ ਬਾਅਦ ਕਾਲੀ ਮਿਰਚ ਪਾ ਲੈਣੀ ਹੈ ਜੀ ਤੁਸੀਂ, ਅੱਧੀ। ਇਹ ਨਿਜ਼ਾਮੇ ਹਜ਼ਮ ਬਹੁਤ ਅੱਛੇ ਤਰੀਕੇ ਨਾਲ ਚਲਾਉਂਦੀ ਹੈ ਜੀ, ਅਸੀਂ ਇਹਨੂੰ ਘੋਟਾ ਵੀ ਕਹਿ ਸਕਦੇ ਹਾਂ ਜੀ। ਇਹ 4 ਦਾਣੇ ਜਾਂ 5 ਦਾਣੇ ਦੇ ਉੱਤੇ 6ਵਾਂ ਦਾਣਾ ਨਹੀਂ ਹੋਣਾ ਚਾਹੀਦਾ ਜੀ ਸੌਂਫ ਦਾ।
ਉਸ ਤੋਂ ਬਾਅਦ ਪੰਜ ਦਾਣੇ ਤੁਹਾਡੇ ਅਨਾਰ ਦਾਣੇ ਦੇ ਜੀ, ਕਿਉਂਕਿ ਦੋ ਕਬੂਤਰ ਨੇ ਅਤੇ ਅਗਰ ਇੱਕ ਹੋਏ ਤਾਂ ਤੁਸੀਂ ਚਾਰ ਵੀ ਇਸਤੇਮਾਲ ਕਰ ਸਕਦੇ ਹੋ, ਠੀਕ ਹੈ ਜੀ। ਇਹ ਪੰਜ ਦਾਣੇ ਤੁਹਾਡੇ ਅਨਾਰ ਦਾਣੇ ਦੇ, ਇਹ ਜੀ ਚਾਰ ਪੱਤੀਆਂ ਜਾਂ ਪੰਜ ਪੱਤੀਆਂ ਫੁੱਲ ਗੁਲਾਬ ਦੀਆਂ ਪਾਣੀਆਂ ਜੀ, ਅਤੇ ਭਾਜਾਂ ਚਾਰ ਬਦਾਮ ਪਾਣੇ, ਬਦਾਮ ਰਾਤ ਦੇ ਭਿੱਜੇ ਹੋਏ ਬਦਾਮ ਹੋਣ, ਤਾਜ਼ੇ ਨਹੀਂ। ਇਹ ਹੋ ਗਏ ਜੀ ਦੋ ਬਦਾਮ, ਅਤੇ ਇਹ ਹੋ ਗਏ ਜੀ ਤਿੰਨ ਬਦਾਮ, ਅਤੇ ਦੋਸਤੋ ਇਹ ਹੋ ਗਿਆ ਜੀ ਚਾਰ ਬਦਾਮ। ਇਹਨਾਂ ਨੂੰ ਵੀ ਚੰਗੀ ਤਰੀਕੇ ਕੁੱਟ ਲੈਣਾ ਜੀ, ਸਾਰੀ ਚੀਜ਼ਾਂ ਬਾਈਜਾਨ ਇਸ ਤਰੀਕੇ ਕੁੱਟ ਕੇ ਪੇਸਟ ਬਣਾ ਲੈਣਾ। ਜਦੋਂ ਮੁਕੰਮਲ ਤੌਰ 'ਤੇ ਤੁਹਾਡਾ ਪੇਸਟ ਬਣ ਜਾਵੇ, ਜਿਵੇਂ ਆ ਪੇਸਟ ਬਣਿਆ, ਉਹਦੇ ਵਿੱਚ ਤੁਸੀਂ ਕੀ ਕਰਨਾ, ਦੋ ਕਬੂਤਰ ਨੇ, ਇਹ ਵੇਖੋ 20 ਸੀਸੀ ਪਾਣੀ, ਇਸ ਤਰੀਕੇ ਪੂਰਾ ਨਾਪ ਲੈਣਾ ਜੀ, 20 ਸੀਸੀ ਪਾਣੀ ਇਸ ਤਰੀਕੇ ਵਿੱਚ ਪਾ ਦੇਣਾ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਇਹਨੂੰ ਇਹਦੇ 'ਚ ਮਿਕਸ ਕਰ ਦੇਣਾ, ਇਸ ਤਰੀਕੇ ਨਾਲ ਮਿਕਸ ਕਰਨਾ ਤਾਂ ਕਿ ਥੋੜ੍ਹਾ ਬਹੁਤ ਕੁਟਾਈ 'ਚ ਫਰਕ ਰਹਿ ਜਾਵੇ, ਉਹ ਪੂਰਾ ਹੋ ਜਾਵੇ। ਇਹ ਵੇਖੋ ਜੀ ਇਸ ਤਰੀਕੇ ਦਾ ਕਲਰ ਬਣ ਜਾਏਗਾ ਇਹਦਾ, ਮਾਸ਼ਾਅੱਲਾ ਵੇਖੋ ਜਿਵੇਂ ਦੁੱਧ ਹੁੰਦਾ, ਬਹੁਤ ਹੀ ਪਿਆਰਾ ਔਰ ਬੜਾ ਹੀ ਖੂਬਸੂਰਤ ਕਲਰ ਬਣੇਗਾ। ਅਤੇ 10-15 ਮਿੰਟ ਇਹਦੇ 'ਤੇ ਲੱਗ ਜਾਂਦੇ ਨੇ ਜੀ, ਅਤੇ ਜਿਹੜਾ ਤੁਸੀਂ ਗੁੜ ਦਿੱਤਾ ਹੁੰਦਾ ਅਤੇ ਨਾਲ 5 ਸੀਸੀ ਪਾਣੀ ਦਿੱਤਾ ਹੁੰਦਾ, ਕਬੂਤਰ ਉਹ ਉਹਨੇ ਨੂੰ ਆਪਣੇ ਜਿਸਮ 'ਚ ਵੀ ਲੈ ਜਾਂਦਾ ਅਤੇ ਨਾਲ ਉਹਨੂੰ ਚਲਾ ਵੀ ਜਾਂਦਾ, ਠੀਕ ਹੈ ਜੀ। ਅਤੇ ਜਦੋਂ ਚਲਾ ਜਾਏਗਾ ਤੁਸੀਂ ਕੀ ਕਰਨਾ, ਕਬੂਤਰ ਨੂੰ ਲਿਆ ਕੇ ਛਾਵੇਂ ਰੱਖਣਾ, 2-3 ਮਿੰਟ ਕਬੂਤਰ ਤੁਹਾਡਾ ਉੱਥੇ ਛਾਵੇਂ ਪਿਆ ਰਹੇ ਜੀ। ਉਸ ਤੋਂ ਬਾਅਦ ਤੁਸੀਂ ਇਹ ਦੇਣਾ ਜੀ ਕੰਮ ਕਰਕੇ, ਅਤੇ ਇਹ ਤੁਹਾਡੇ ਸਾਹਮਣੇ ਦੇਵਾਂਗੇ, ਬਾਕੀ ਥੋੜ੍ਹਾ ਕੋਸ਼ਿਸ਼ ਕਰਦੇ ਹਾਂ ਭਰਿਆ ਵੀ ਜਾਵੇ। ਵੇਖੋ ਜੀ ਇਸ ਤਰੀਕੇ, ਠੀਕ ਹੈ ਜੀ, ਭਰ ਲੈਣਾ ਜੀ ਇਹਨੂੰ। ਇਹ ਵੇਖੋ ਜੀ ਦੋਸਤੋ 20 ਸੀਸੀ ਪੂਰਾ ਆਪਣਾ ਪਾਣੀ ਬਣ ਗਿਆ ਜਿਹੜਾ ਆਪਾਂ ਟੀਕੇ 'ਚ ਭਰ ਲਿਆ। ਹੁਣ ਆਪਾਂ ਪਰਿੰਦਿਆਂ ਨੂੰ ਛਾਵੇਂ ਰੱਖਾਂਗੇ, ਛਾਵੇਂ 2-3 ਮਿੰਟ ਜਾਂ 5 ਮਿੰਟ ਰੱਖਣ ਤੋਂ ਬਾਅਦ 10-10 ਸੀਸੀ ਉਹਨਾਂ ਨੂੰ ਦੇਣਾ। ਜਿਵੇਂ ਇਹਨਾਂ ਨੇ ਚੱਲ ਜਾਣਾ 10-10 ਸੀਸੀ ਪਾਣੀ, ਉਸ ਤੋਂ ਬਾਅਦ ਫਿਰ ਉਹਨੂੰ ਪਾਣੀ ਵਿਖਾਉਣਾ, ਅਗਰ ਤਾਂ ਪਾਣੀ ਪੀ ਲੈਣ ਤਾਂ ਬਿਹਤਰ ਹੈ, ਨਹੀਂ ਤਾਂ ਖੁਰਾਕ ਪਾ ਦੇਣੀ ਹੈ ਜੀ। ਇਹ ਵੇਖੋ ਜੀ ਦੋਸਤੋ ਆਪਾਂ ਜਿਹੜਾ ਗੁੜ ਦਿੱਤਾ ਸੀ ਉਸ ਤੋਂ ਬਾਅਦ 5 ਸੀਸੀ ਪਾਣੀ ਦਿੱਤਾ ਸੀ, ਮਾਸ਼ਾਅੱਲਾ ਕਬੂਤਰੀਆਂ ਨੇ ਤੁਹਾਡੇ ਸਾਹਮਣੇ ਪਾਣੀ ਵਾਲੀ ਵਿੱਠਾਂ ਮਾਰੀਆਂ ਹੋਈਆਂ ਨੇ ਔਰ ਪਾਣੀ ਵੀ ਮੁਕੰਮਲ ਤੌਰ 'ਤੇ ਲੈ ਗਈਆਂ ਨੇ, ਖਿੱਚ ਗਈਆਂ ਨੇ ਪਾਣੀ, ਅਤੇ ਅਸੀਂ ਹੁਣ ਇਹਨਾਂ ਨੂੰ ਛਾਵੇਂ ਲੈ ਕੇ ਜਾਵਾਂਗੇ ਜੀ। ਇਹ ਵੇਖੋ ਜੀ ਇਹ ਇਹਦਾ ਪਾਣੀ ਹੈ ਜੀ, ਅਤੇ ਜਿਹੜਾ ਇਹ ਕਬੂਤਰੀ ਹੈ ਇਹ ਵਾਲੀ ਉਹ ਇਹਦਾ, ਇਸ ਸਾਈਡ 'ਤੇ ਆਈ ਕੈਮਰਾ ਮੈਨ, ਇਹ ਵਿਖਾਓ ਜਰਾ। ਇਹ ਵੇਖੋ ਜੀ ਪਾਣੀ ਵਾਲੀ ਮਿੱਠਾ ਮੁਕੰਮਲ ਤੌਰ 'ਤੇ, ਠੀਕ ਹੈ ਜੀ। ਛਾਵੇਂ ਪਰਿੰਦੇ ਲੈ ਆਉਂਦੇ ਹੋ ਨਾ ਜੀ, ਛਾਵੇਂ ਪਰਿੰਦਾ ਲੈ ਆਉਂਦੇ ਹੋ, ਉਸ ਤੋਂ ਬਾਅਦ ਤੁਸੀਂ ਇਹਨੂੰ ਮਜ਼ੀਦ ਕੁਟਾਈ ਕਰਨੀ ਹੈ, ਇਹਦੀ ਸਾਂਭ ਕਰਨੀ ਹੈ, ਮਤਲਬ ਕਿ ਐਸੇ ਕਿ ਪਕੜਨਾ ਜੀ, ਉਸ ਤੋਂ ਬਾਅਦ ਇਹ ਕੱਪੜਾ ਪਕੜਨਾ ਜੀ, ਅਤੇ ਇਸ ਤਰੀਕੇ ਦਬਾਈ ਕਰਨੀ ਹੈ, ਠੀਕ ਹੈ ਜੀ। ਫਿਰ ਇਸੇ ਤਰੀਕੇ ਨਾਲ ਦੂਸਰੀ ਸਾਈਡ ਐਸੇ ਕਿ ਕੱਪੜਾ ਪਕੜਨਾ ਜੀ, ਸਾਫ਼ ਜਿਹਾ ਇੱਦਾਂ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਹਨੂੰ ਐਸੇ ਕਿ ਪਕੜ ਕੇ ਇੱਦਾਂ, ਇਸ ਤਰੀਕੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਇਸ ਤਰੀਕੇ, ਠੀਕ ਹੈ ਜੀ। ਇਸ ਤਰੀਕੇ ਨਪਾਈ ਕੁਟਾਈ ਕਰਨ ਤੋਂ ਬਾਅਦ ਤੁਸੀਂ 2-4 ਮਿੰਟ ਇੱਥੇ ਹੋ ਹੀ ਜਾਣਗੇ ਛਾਵੇਂ, ਉਸ ਤੋਂ ਬਾਅਦ ਤੁਸੀਂ ਪਰਿੰਦੇ ਨੂੰ 10 ਸੀਸੀ ਜਿਹੜਾ ਤੁਸੀਂ ਘੋਟਾ ਬਣਾ ਕੇ ਰੱਖਿਆ ਉਹ ਦੇ ਦੇਣਾ ਜੀ। ਮੇਰੇ ਕੋਲ ਬੰਦਾ ਪਕੜਨ ਵਾਲਾ ਨਹੀਂ ਹੈ, ਇਸ ਲਈ ਮੈਂ ਆਪਣੇ ਇੱਕੋ ਹੱਥ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰ ਰਿਹਾ ਹਾਂ ਕਿ ਮੇਰੇ ਕੋਲ ਹੋ ਜਾਵੇ। ਇਸ ਤਰੀਕੇ ਦੇਣਾ ਜੀ, ਇਸ ਤਰੀਕੇ ਸਿੱਧਾ ਕਰ ਲੈਣਾ ਅਤੇ ਆਰਾਮ ਨਾਲ ਜੋੜ 'ਚ ਛੱਡਣਾ ਜੀ, ਠੀਕ ਹੈ ਜੀ। ਅਤੇ ਇਸ ਘੋਟੇ ਨੂੰ ਤੋਰਨ ਵਾਸਤੇ ਇਹਨਾਂ ਨੂੰ 15-20 ਮਿੰਟ ਲੱਗਣਗੇ ਜਾਂ ਅੱਧਾ ਘੰਟਾ ਵੀ ਲੱਗ ਸਕਦਾ। ਜਦੋਂ ਤੱਕ ਇਹ ਘੋਟਾ ਨਾ ਤੋਰਨ ਤੁਸੀਂ ਇਹਨਾਂ ਨੂੰ ਕੋਈ ਚੀਜ਼ ਨਹੀਂ ਦੇਣੀ। ਇਹ ਜਦੋਂ ਘੋਟਾ ਤੋਰ ਲੈਣਗੀਆਂ ਉਸ ਤੋਂ ਬਾਅਦ ਇਹਨਾਂ ਨੂੰ ਖੁੱਲ੍ਹਾ ਪਾਣੀ ਦੇਣਾ, ਪਾਣੀ ਪੀ ਲੈਣ ਅਤੇ ਠੀਕ ਹੈ, ਨਹੀਂ ਤਾਂ ਖੁਰਾਕ ਪਾ ਦੇਣੀ। ਅਗਰ ਪਾਣੀ ਪੀ ਲੈਣ ਅਤੇ ਉਸ ਤੋਂ ਬਾਅਦ ਉਹ ਪਾਣੀ ਤੋਰਨਗੀਆਂ, ਪਾਣੀ ਲਈ ਵਿੱਠਾ ਮਾਰਨਗੀਆਂ, ਤਾਂ ਫਿਰ ਤੁਸੀਂ ਖੁਰਾਕ ਪਾਣੀ ਹੈ ਜੀ।
ऐसी सांभ जिहड़ी असीं अपने दोस्तों के नाल शेयर की। उम्मीद है कि तुहानूं इह वीडियो अज्ज दी साडी पसंद आएगी। तो दोस्तों ते वीरो साडी इस मेहनत नूं अगर तुसीं पसंद करदे हो तो कमेंट लाजमी करिया करो दोस्तों। तो इंशाल्लाह ताला जी अगर जिंदगी ने वफा की तो दोबारा नवी वीडियो लैके हाजिर होवांगे जी। असीं हुण तुहाडे तों इजाजत चाहांगे। तुसीं अपना ते अपणिआं दा ते अपनी सेहत का ख्याल रख्या जी।